ਗੱਲ ਕਰੋ ਆਪਣੇ ਬੱਚਿਆਂ ਨੂੰ ਕੋਈ ਦੱਸ ਹੱਲ ਨਿਕਲ ਆਉਂਦਾ ਮੈਂ ਕਿੱਥੇ ਲਗਾਵਾਂ ਗੁਆਂਢ ਦੇ ਵਿੱਚ ਹੋ ਰਹੇ ਝਗੜੇ ਨੂੰ ਛੁਡਵਾਉਣ ਗਏ ਨੌਜਵਾਨ ਦਾ ਤਲਵਾਰ ਦੇ ਨਾਲ ਹੀ ਗਲਾ ਵੱਢ ਦਿੱਤਾ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਜੋ ਗੁਆਂਢ ਦੇ ਵਿੱਚ ਇੱਕ ਸ਼ਖਸ ਰਹਿੰਦਾ ਸੀ ਉਸਦਾ ਆਪਣੇ ਮਾਮੇ ਦੇ ਨਾਲ ਕੋਈ ਰੌਲਾ ਚੱਲ ਰਿਹਾ ਸੀ। ਪਹਿਲਾਂ ਉਹ ਸ਼ਖਸ ਆਪਣੇ ਮਾਮੇ ਦੇ ਘਰ ਗਿਆ, ਉੱਥੇ ਬਹਿਸਬਾਜ਼ੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਦੇ ਵਿੱਚ ਉਸਦਾ ਮਾਮਾ ਕੁਝ ਬਦਮਾਸ਼ਾਂ ਨੂੰ ਲੈ ਕੇ ਆਪਣੇ ਨਾਲ ਆਉਂਦਾ ਹੈ ਤਾਂ ਉਸ ਸ਼ਖਸ ਦੇ ਉੱਤੇ ਹਮਲਾ ਕਰ ਦਿੰਦਾ। ਜਦੋਂ ਪੂਰੀ ਗਲੀ ਦੇ ਵਿੱਚ ਸ਼ੋਰ ਸ਼ਰਾਬਾ ਹੁੰਦਾ ਹੈ ਤਾਂ ਇੱਕ ਨੌਜਵਾਨ ਨਿਕਲਦਾ ਹੈ, ਮਹੱਲੇਦਾਰੀ ਕਰਕੇ ਛੁਡਵਾਉਣ ਦੇ ਲਈ ਜਾਂਦਾ ਹੈ, ਪਰ ਕਿਹਾ ਜਾ ਰਿਹਾ ਹੈ ਕਿ ਜੋ ਬਦਮਾਸ਼ ਆਏ ਸੀ ਉਹਨਾਂ ਨੇ ਤਲਵਾਰ ਦੇ ਨਾਲ ਛੁਡਵਾਉਣ ਵਾਲੇ ਦਾ ਹੀ ਗਲਾ ਵੱਢ ਦਿੱਤਾ। ਤਾਂ ਦੱਸ ਦਈਏ ਕਿ ਬੇਹੱਦ ਹਿਲਾ ਕੇ ਰੱਖ ਦੇਣ ਵਾਲੀ ਵਾਰਦਾਤ ਲੁਧਿਆਣਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਪਰਿਵਾਰ ਦਾ ਕਲੇਸ਼ ਚੱਲ ਰਿਹਾ ਸੀ ਅਤੇ ਉਸਨੂੰ ਜਦੋਂ ਛੁਡਵਾਉਣ ਦੇ ਲਈ ਇੱਕ ਨੌਜਵਾਨ ਗਿਆ ਤਾਂ ਉਸਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੀ ਕਰ ਦਿੱਤਾ ਗਿਆ। ਤਾਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਹਿਚਾਣ ਗੁਰਦੀਪ ਸਿੰਘ ਵਜੋਂ ਹੋਈ ਹੈ। ਹਾਲਾਂਕਿ ਜਿਵੇਂ ਹੀ ਇਸ ਦੀ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਜੋ ਪਿਤਾ ਹੈ ਇਸਦਾ ਉਸਦੀ ਵੀ ਤਬੀਅਤ ਕਾਫੀ ਜ਼ਿਆਦਾ ਵਿਗੜ ਜਾਂਦੀ ਹੈ ਅਤੇ ਉਸਨੂੰ ਵੀ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅਤੇ ਦੱਸ ਦਈਏ ਕਿ ਸਾਰੇ ਘਟਨਾਕ੍ਰਮ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਸ਼ਖਸ ਹੱਥ ਦੇ ਵਿੱਚ ਤਲਵਾਰ ਲੈ ਕੇ ਭੱਜਦਾ ਹੋਇਆ ਸਾਫ਼ ਦੇਖਿਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਗੁਆਂਢ ਦੇ ਵਿੱਚ ਇਹ ਝਗੜਾ ਹੋ ਰਿਹਾ ਸੀ, ਉਸਨੂੰ ਛੁਡਵਾਉਣ ਦੇ ਲਈ ਇੱਕ ਨੌਜਵਾਨ ਜਾਂਦਾ ਤਾਂ ਛੁਡਵਾਉਣ ਵਾਲੇ ਦੇ ਉੱਪਰ ਹੀ ਹਮਲਾ ਕਰ ਦਿੱਤਾ ਜਾਂਦਾ, ਤਲਵਾਰ ਦੇ ਨਾਲ ਉਸਦਾ ਗਲਾ ਵੱਢ ਦਿੱਤਾ ਜਾਂਦਾ। ਫਿਲਹਾਲ ਪੁਲਿਸ ਹੁਣ ਮੌਕੇ 'ਤੇ ਪਹੁੰਚੀ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ। ਕਿੱਥੇ ਰਹਿੰਦੇ ਹੋ? ਮੈਂ ਸ਼ਿਮਲਾ ਵਰੀ। ਕੀ ਹੋਇਆ ਕੀ ਅੱਜ? ਉਹੀ ਮੱਲੇ 'ਚ ਲੜਾਈ ਹੋ ਰਹੀ ਸੀਗੀ। ਅੱਛਾ, ਅਸੀਂ ਤਾਂ ਰੋਟੀ ਖਾ ਕੇ ਹਟੇ, ਇਹਨਾਂ ਦੀ ਸਾਡੇ ਸਾਹਮਣੇ ਹੀ ਰਹਿੰਦੇ, ਇੱਕ ਦੋ ਘਰ ਛੱਡ ਕੇ ਉਹਨਾਂ ਦੀ ਲੜਾਈ ਹੋ ਰਹੀ ਸੀ। ਰੋਟੀ ਖਾ ਕੇ ਅਸੀਂ ਥੱਲੇ ਉਤਰੇ, ਅਸੀਂ ਤਾਂ ਛੁਡਵਾਉਣ ਗਏ, ਛੁਡਵਾਉਣ 'ਚ ਹੀ ਉਹ ਬੰਦੇ ਨੇ ਫਟਾਫਟ ਹੀ ਕਿਰਪਾਨਾਂ ਚਲਾਉਣੀਆਂ ਸ਼ੁਰੂ ਕਰਤੀਆਂ, ਅਸੀਂ ਛੁਡਵਾਉਣੇ ਹੀ ਪਏ ਹਾਂ ਤਾਂ ਇੱਥੇ ਉਹਨੇ ਟੱਕ ਮਾਰਿਆ ਬਹੁਤ ਡੂੰਘਾ। ਗੁਰਦੀਪ ਸਿੰਘ ਹੋਰ ਕਿਹਦੇ ਵੱਜੀ ਆ? ਹੋਰ ਮੁੰਡਾ ਦੀਪੂ ਆ ਜੀ। ਅੱਛਾ, ਤੇ ਤੁਹਾਡੇ ਵੀ ਵੱਜੀ ਆ? ਨਹੀਂ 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 ਮੇਰੇ ਨਹੀਂ ਜੀ। ਕਿੰਨੇ ਜਣੇ ਮਾਰੇ ਆ ਕਿਰਪਾਨਾਂ? ਪਤਾ, ਦੋ ਤਿੰਨ ਜਣਿਆਂ ਦੀ ਜਿਹਨਾਂ ਨੇ ਮਾਰੀਆਂ। ਹਾਂਜੀ, ਦੀਪੂ ਕੰਮ ਕੀ ਕਰਦਾ ਆਪਣਾ? ਦੀਪੂ ਵੇਟਰ ਗਿਰੀ ਨਾਲ ਜਾਂਦਾ ਜੀ, ਵੇਟਰ ਨਾਲ ਆਪਣਾ ਜਿਹਦੇ ਗਰਦਨ ਤੇ ਵੱਜੀ ਆ ਉਹ ਮਿਗ ਵੈਲਡਰ ਆ ਜੀ। ਅੱਛਾ, ਪਤਾ ਨੀ ਜੀ, ਉਹਨੇ ਤਾਂ ਜਿੰਨਾ ਦੀ ਲੜਾਈ ਆ ਉਹਨਾਂ ਨੂੰ ਪਤਾ ਹੋਊਗਾ ਜੀ। ਲੜਾਈ ਕਿਸੇ ਦੀ ਸੀਗੀ? ਹਾਂਜੀ ਹਾਂਜੀ, ਛੁਡਵਾ ਨੀ ਗਏ ਆ ਜੀ, ਮਹੱਲੇਦਾਰੀ ਕਰਕੇ ਵੀ ਛੁਡਵਾ ਦਈਏ ਜੀ। ਹਾਂਜੀ ਹਾਂਜੀ ਹਾਂਜੀ, ਹੁਣ ਆਉਂਦੇ ਕਰਦੇ ਦੇਖਦੇ ਆ ਜੀ। ਗਲੀ ਜਾ ਕੇ ਇੱਕਦਮ ਹੀ ਉਹਨਾਂ ਨੇ ਹਮਲਾ ਕਰਤਾ ਜੀ ਤਲਵਾਰਾਂ ਨਾਲ। ਕਿੰਨੇ ਬੰਦੇ ਸੀਗੇ? ਉਹ 4 ਜਣੇ ਸੀਗੇ। ਅੱਛਾ, ਕਾ ਹਮਲਾ ਕਾਦੇ ਵਾਸਤੇ ਕੀਤਾ? ਹਮਲਾ ਭਾਈ ਮੇਰੇ ਮਾਮੇ ਨਾਲ ਉੱਧਰ ਲੜਾਈ ਸੀ ਮੇਰੇ ਭਰਾ ਦੀ। ਕਾਦੇ ਵਾਸਤੇ? ਗਾਲਾ ਗੁਲਾ ਕੱਢਦੇ ਪਏ ਜੀ ਇੱਕ ਦੂਜੇ ਦੀ। ਅੱਛਾ, ਤੇ ਇਹ ਕੁੜੀਆਂ ਪੈ ਗਈਆਂ ਤੇ ਮੇਰੇ ਭਰਾ ਦੇ ਹੱਥੀ, ਤੇ ਬਾਅਦ 'ਚ ਇੱਧਰ ਆ ਗਈਆਂ ਮੁੰਡੇ ਲੈ ਕੇ, ਤੇ ਇੱਧਰ ਆਈਆਂ ਤੇ ਮੇਰਾ ਭਰਾ ਤੇ ਬਾਹਰ ਖੜਾ ਸੀ ਗੇਟਾਂ ਦੇ ਵਿੱਚ, ਉਹਨਾਂ ਨੇ ਗਲਮੇ ਤੋਂ ਫੜ ਕੇ ਤੇ ਬਾਹਰ ਖੜੀਜ ਕੇ ਤੇ ਕਿਰਪਾਨਾਂ ਮਾਰੀਆਂ ਉਹਦੇ ਵੇਲੇ, ਤੇ ਉਹ ਜਿਨ੍ਹਾਂ ਦੇ ਗਲੇ 'ਤੇ ਕਿਰਪਾਨ ਵੱਜੀ ਆ ਉਹ ਚੜਾਉਣ ਵਾਸਤੇ ਆਏ ਸੀਗੇ, ਉਹਨਾਂ ਨੇ ਭੈਣ ਮੋੜ 'ਤੇ ਜਾਂਦੇ ਸਾਰੀ ਕਿਰਪਾਨ ਮਾਰਤੀ ਉਹਦੇ। ਉਹ 4 ਜਣੇ ਸੀਗੇ। ਹਾਂਜੀ, ਰੰਜਿਸ਼ ਕੁਛ ਵੀ ਨਹੀਂ ਸੀਗੀ ਭਾਜੀ, ਨਿੱਕੀ ਗੱਲ ਸੀਗੀ, ਉਹਨਾਂ ਨੇ ਏਡਾ ਵੱਡਾ ਇਸ਼ੂ ਬਣਾਤਾ। ਬਸ ਆਈ ਮੁੰਡੇ ਲੈ ਕੇ ਆ ਗਏ ਜੀ, ਜਿਹੜੀ ਮੇਰੇ ਮਾਮੇ ਦੀ ਕੁੜੀ। ਅੱਛਾ, ਹਾਂਜੀ, ਜਿਹਨੇ ਕਿਰਪਾਨਾਂ ਮਾਰੀ ਉਹਨਾਂ ਦਾ ਕੋਈ ਨਾਮ?
ਨਾਮ ਭਾਈ ਮਾਮੇ ਦੇ ਮੁੰਡੇ ਦਾ ਨਾਮ ਆ ਕਾਕਾ ਅਤੇ ਮਾਮੇ ਦੀ ਕੁੜੀ ਸੀਗੀ ਸੀਮਾ, ਉਹ ਸੀਗੀ ਨਾਲ ਲੈ ਕੇ ਆਈ ਚਾਰ ਮੁੰਡੇ, ਆਪਾਂ ਉਹਨਾਂ ਨੂੰ ਜਾਣਦੇ ਨਹੀਂ ਸੀਗੇ। ਨਿਹੰਗ ਸੀਗੇ ਦੋ ਭਾਈ ਉਹਦੇ ਵਿੱਚ, ਹਾਂਜੀ ਹਾਂਜੀ ਉਹਨਾਂ ਨੇ ਮਾਰ, ਉਹਨਾਂ ਨੇ ਪਹਿਲ ਕੀਤੀ ਹੈ ਬਾਈ ਕਿੱਥੇ ਘਰੇ ਆ ਕੇ ਪਹਿਲੀ ਵਾਰ ਕੀਤੀ ਹੈ। ਹਾਂਜੀ ਉਹਨਾਂ ਨੇ ਗੱਲਬਾਤ ਥੋੜ੍ਹੀ ਕੀਤੀ ਹੈ ਵੀ ਕੀ ਗੱਲਬਾਤ ਹੋਈ ਹੈ, ਕਾਹਤੋਂ ਵੀ ਤੁਸੀਂ ਉੱਧਰ ਲੜ ਕੇ ਆਏ ਆ। ਉਹਨਾਂ ਨੇ ਇੱਥੇ ਗੇਟਾਂ ਖੜੇ ਅਤੇ ਕਿਰਪਾਨਾਂ ਮਾਰੀਆਂ ਅੰਦਰ ਅੰਦਰ ਕਮਰੇ ਦੇ ਵਿੱਚ ਦਾ, ਪੌੜੀਆਂ ਦੇ ਕੋਲ ਖੂਨ ਬਹੁਤ ਡੁੱਲਿਆ ਹੋਇਆ ਮੇਰੇ ਭਰਾ ਦਾ। ਇੰਨਾ ਪਤਾ ਲੱਗਿਆ ਸੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਸੀ ਮਾਮੇ ਭਾਂਜੇ ਦਾ, ਅਤੇ ਉਹਨਾਂ ਦੀ ਆਪਸ 'ਚ ਕੋਈ ਇਹਨਾਂ ਦੀ ਆਪਸ 'ਚ ਲੜਾਈ ਹੋਈ ਆ। ਇਸੇ ਮੁਹੱਲੇ ਦਾ ਬੰਦਾ ਸੀਗਾ ਗੁਰਦੀਪ, ਉਹਨਾਂ ਛੁਡਾਉਣ ਆਇਆ ਅਤੇ ਉਹਦੇ ਤੇਜ਼ ਤਾਰ ਹਥਿਆਰ ਨਾਲ ਸੱਟ ਲੱਗੀ ਜਿੰਨਾ ਉਹਦੀ ਮੌਤ ਹੋ ਗਈ ਜੀ। ਫਿਲਹਾਲ ਅਜੇ ਇੰਨਾ ਹੀ ਪਤਾ ਲੱਗਾ, ਬਾਕੀ ਉਸ ਤੋਂ ਬਾਅਦ ਮੇਰੇ ਕੋਈ ਜ਼ਿਆਦਾ ਕੋਈ ਲੋਕ ਘਾਇਲ ਹੋਏ ਨੇ ਮੈਨੂੰ ਇਹ ਬਾਰੇ ਪੂਰੀ ਇਨਫੋਰਮੇਸ਼ਨ ਨਹੀਂ ਹੈਗੀ, ਪਤਾ ਲੱਗ ਜਾਏਗਾ ਤੁਹਾਨੂੰ ਦੱਸ ਦਿੰਦੇ ਸਾਰਾ। ਕੋਈ ਹਮਲਾ ਖਬਰ ਕੌਣ ਸੀਗੇ? ਕੁਛ ਨਹੀਂ ਅਜੇ ਇਸ ਬਾਰੇ ਕੁਛ ਨਹੀਂ ਪਤਾ, ਇਹ ਤਾਂ ਲੋਕਾਂ ਦੀਆਂ ਜੋ ਲੋਕ ਦੱਸ ਰਹੇ ਉਹੀ ਅਸੀਂ ਸੁਣ ਰਹੇ ਹਾਂ, ਅਜੇ ਤਾਂ ਸ਼ੋਰ ਨਹੀਂ। ਖੰਗਾਲੀ ਜਾ ਰਹੀ ਹੈ? ਬਿਲਕੁਲ ਖੰਗਾਲੀ ਜਾ ਰਹੀ ਹੈ, ਸਾਰਾ ਦੇਖ ਕੇ ਜੋ ਹੈਗਾ ਬੰਦੀ ਕਾਰਵਾਈ ਕੀਤੀ ਹੋਈ, ਮੈਂ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਵਾਂਗਾ।